ਆਹ ਵਾਲੇ ਜੂਗਾ ਫਿਰ ਦੇਖਦੇ ਆ ਵੀ ਆਵਾਜ਼ 'ਚ ਫਰਕ ਪੈਂਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪ੍ਰਦੀਪ ਤੇ ਤੁਸੀਂ ਦੇਖ ਰਹੇ ਹੋ ਪ੍ਰਦੀਪ ਵਲੌਗਸ। ਤੇ ਅੱਜ ਆਪਾਂ ਜਾ ਰਹੇ ਹਾਂ ਮਰੇਲਕੋਟਲੇ ਬੁਲਟ ਲੈ ਕੇ। ਤੇ ਅੱਜ ਤਾਂ ਆਪਾਂ ਮਤਲਬ ਪੱਕਾ ਕਿਤੇ ਨਹੀਂ ਖੜਨਾ, ਸਿੱਧਾ ਮਰੇਲਕੋਟਲੇ ਵੱਜਣਾ ਜਾ ਕੇ ਵੀ ਜਿਹੜਾ ਬੁਲਟ ਆਪਣੀ ਆਵਾਜ਼ ਕਰਦਾ ਉਹ ਕਰਦਾ ਕਿਉਂ ਆ। ਤੇ ਖਾਸੇ ਕਮੈਂਟ ਜਿਵੇਂ ਤੁਹਾਨੂੰ ਪਤਾ ਹੀ ਆ, ਕੋਈ ਕਹਿੰਦਾ ਟੈਪ ਨਾਲ, ਕੋਈ ਕਹਿੰਦਾ ਹਾਈਡ੍ਰੋਲਿਕਸ, ਕੋਈ ਕਹਿੰਦਾ ਕੁਛ ਵੀ ਇਹ ਪ੍ਰੋਬਲਮ ਆ। ਤੇ ਮੈਨੂੰ ਇੱਕ ਚੀਜ਼ ਲੱਗਦੀ ਆ ਵੀ ਉਹ ਸ਼ਾਇਦ ਬੈਂਡ ਲੀਕ ਹੁੰਦਾ ਉਹ। ਤੇ ਬੈਂਡ ਕਿਉਂਕਿ ਕਿਤੇ ਕਾਫੀ ਕਮੈਂਟ ਆਉਂਦੇ ਵੀ ਬੈਂਡ ਵੀ ਲੀਕ ਆ। ਤੇ ਉੱਥੇ ਜਾ ਕੇ ਪਤਾ ਲੱਗੂ ਉਹਦਾ ਆਪਾਂ ਨੂੰ ਵੀ ਕੀ ਆ। ਪਰ ਮੈਨੂੰ ਲੱਗਦਾ ਬੈਂਡ ਲੀਕ ਤਾਂ ਉਹਦੇ 50% ਚਾਂਸ ਨੇ, ਕਿਉਂਕਿ ਜਦ ਆਪਾਂ ਬੈਂਡ ਦਾ ਨਵਾਂ ਪਵਾਇਆ ਸੀ ਨਾ, ਆਹ ਵਾਲਾ ਨਵਾਂ ਬੈਂਡ ਤੁਹਾਨੂੰ ਮੈਂ ਦਿਖਾਉਣਾ, ਤੇ ਉਹਦੇ ਵਿੱਚ ਨਾ ਉਹਨੇ ਪੁਰਾਣਾ ਜੈਨ ਪਾਤਾ ਸੀ, ਉਹਦੇ ਕਰਕੇ ਮੈਨੂੰ ਲੱਗਦਾ ਜੈਨ ਖਰਾਬ ਹੋ ਗਿਆ ਉਹ। ਪਰ ਤਾਂ ਸ਼ਾਇਦ ਛੋਟੀ ਜਿਹੀ ਪ੍ਰੋਬਲਮ ਆ, ਜੇ ਉਹ ਕੰਮ ਨਾ ਹੋਇਆ ਫਿਰ ਕੋਈ ਇੰਜਣ ਖੋਲ੍ਹਣਾ ਪਊ। ਉਹ ਜਾ ਕੇ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕੀ ਪ੍ਰੋਬਲਮ ਆ, ਜੇ ਤੁਹਾਡੀ ਇੱਕ ਆਵਾਜ਼ ਆਉਂਦੀ ਤਾਂ ਕਿਵੇਂ ਸੋਲਵ ਹੋਊ। ਤੇ ਹੁਣ ਚੱਲਦੇ ਆ, ਮੈਂ ਚੁੱਪੂ ਨੂੰ ਫੋਨ ਕਰਿਆ ਤੇ ਉਹ ਚੁੱਪੂ ਕਹਿੰਦਾ ਮੈਂ ਆਉਣਾ, ਜਦੋਂ ਆਊਗਾ ਫਿਰ ਆਪਾਂ ਬੁਲਟ ਕੱਢਦੇ ਆ, ਫਿਰ ਚੱਲਦੇ ਆ। ਖੜਾ ਕੀ ਜਾਦਾ ਮਾਰ ਕੇ ਇੱਕ ਚਲੋ ਜੀ ਮੇਰੇ ਵੀਡੀਓ, ਸਾਡਾ ਮਰੇਲਕੋਟਲੇ ਵਿੱਚ ਹਾਰਦਿਕ ਸਵਾਗਤ ਹੈ। ਸਾਨੂੰ ਸਵਾਗਤ ਆਪਣਾ ਆਪੇ ਕਰਨਾ ਪੈਂਦਾ। ਪੇਟ ਪੂਜਾ ਤਾਂ ਕਰਾਏਗਾ ਫਿਰ ਅੱਜ? ਪਹਿਲਾਂ ਕੰਮ ਦੂਜਾ ਫਿਰ ਪੇਟ ਪੂਜਾ, ਨਹੀਂ ਕਹਿੰਦੇ ਹੁੰਦੇ ਨੇ ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ, ਆਪਣਾ ਉਲਟਾ ਕੰਮ। ਸਤਿ ਸ੍ਰੀ ਅਕਾਲ ਜੀ। ਉਹ ਠੀਕ ਠਾਕ ਜੀ? ਉਹ ਮੈਨੂੰ ਪਤਾ ਕੀ ਲੱਗਦਾ, ਮੈਨੂੰ ਲੱਗਦਾ ਜੈਨ ਲੀਕ ਆ ਸ਼ਾਇਦ। ਬਾਅਦ ਸਟਾਰਟ ਕਰਕੇ ਸੁਣਾਈ ਇਹਨੂੰ ਆਵਾਜ਼। ਅੱਗੇ ਪਿੱਛੇ ਕਹੀਏ ਭਾਈ ਯਾਰ, ਜੇ ਤੁਸੀਂ YouTube ਬਣਾਇਆ ਤੁਸੀਂ ਕਰੋਗੇ ਧੱਕਾ ਸਾਡੇ ਦਾ। ਮੈਂ ਕਮਾਰ ਕੇ ਸੁਣਾਈ ਮਾੜੀ ਜੀ। ਉਹਨੂੰ ਸੁਣਾਉਂਗਾ, ਸੁਣਦੀ ਆ ਜੈਨ ਲੀਕ ਆ ਨਾ ਬਸ। ਉਹ ਕੋਨੇ ਇੱਕ ਵਾਰ ਸੁਣ ਕੇ ਦੱਸਤਾ, ਇਹਦਾ ਤਾਂ ਵੀਡੀਓ ਸੁਣ ਕੇ ਦੱਸ ਦਿੰਦਾ ਮੈਨੂੰ। ਅਸੀਂ ਉਹੀ ਉਦੋਂ ਦੇ ਸਿਆਪਾ ਮਰੀ ਜਾਂਦੇ ਆ ਵੀ ਵਿੱਚੋਂ ਖਰਾਬ ਆ ਇੰਜਣ। ਹਾਂ ਕਹਿਮ ਅੱਜ ਕਰਨ ਲੱਗਿਆ ਮੈਂ, ਚੱਲ ਲਾਈਟਾਂ ਲਾਉਣਾ ਹੈ ਮੇਰੇ ਵਾਲੇ ਤਾਂ ਹੀ ਲੱਗਣੀਆਂ ਇਹ BS6 ਆਓ ਪਟ। ਅੱਜ ਮੈਂ ਵੀ ਕਿਹਾ ਸੀ ਮੈਂ ਲਾਈਵ ਵੇਚਣੇ ਨੇ ਆਹ ਵਾਲੇ, ਆਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੇਂ ਨੇ, ਬਸ ਇੱਕ ਸਕਰੈਚ ਆ ਉਹ ਤੁਹਾਨੂੰ ਦਿਖਾਏ ਹੋਏ। ਆਹ ਵਾਲਾ ਇਹ ਵਾਲਾ ਇਹ ਆਪਾਂ ਏਜੰਸੀ ਚੋਂ ਪਵਾਏ ਸੀਗੇ, ਤੁਹਾਨੂੰ ਦੱਸਿਆ ਹੀ ਜਿਵੇਂ ਮੈਂ। ਇਹ ਹੈਗੇ ਤਾਂ 8000 ਦਾ ਦੀ, ਪਰ ਅਸੀਂ ਥੋੜ੍ਹਾ ਜਿਹਾ ਕਹਿ ਕੇ 7500 ਦੇ ਪਵਾ ਲਏ ਸੀਗੇ। ਪਰ ਇਹ ਹੁਣ ਵੇਚਣੇ ਨੇ, ਮੈਂ ਕਿਹਾ ਸੀਗਾ ਇੰਸਟਾਗ੍ਰਾਮ 'ਤੇ ਕੰਟੈਕਟ ਕਰਿਓ। ਤੇ ਖਾਸੇ ਜਾਣੇ 4500 ਤਾਂ ਕਹਿ ਰਹੇ ਨੇ, ਤੇ ਪਰ ਮੈਂ ਚਾਹੁੰਦਾ ਜੇ ਕੋਈ 5000 ਦੇ ਸਕਦਾ ਤਾਂ ਮੈਨੂੰ ਦੇਖ। ਆਪਾਂ ਪਾਉਣੇ ਨੇ ਮਰਸਡੀਜ਼ ਵਾਲੇ, ਤੇ ਬਿਲਕੁਲ ਨਵੇਂ ਨੇ, ਕੋਈ ਚੱਕਰ ਨਹੀਂ ਹੈਗਾ। ਬਸ ਮੂਹਰੇ ਤੁਹਾਨੂੰ ਇੱਕ ਸਕਰੈਚ ਉਹ ਦਿਖਾਤਾ। ਜੇ ਕੋਈ 5000 ਦੇ ਸਕਦਾ ਤਾਂ ਇੰਸਟਾਗ੍ਰਾਮ 'ਤੇ ਕੰਟੈਕਟ ਕਰਿਓ, ਪ੍ਰਦੀਪ_ਵਲੌਗ ਘੰਟਾ ਨਹੀਂ ਆ ਬਸ। ਆਹ ਦੇਖੋ ਮਰਸਡੀਜ਼ ਵਾਲੇ ਕਿੰਨੇ ਸੋਹਣੇ ਲੱਗਦੇ ਨੇ। ਇਹ ਨਾਲ ਇਹਨਾਂ ਬੁਲਟ ਨਵਾਂ ਹੀ ਲੱਗਦਾ, ਇਹਨਾਂ ਥੋੜ੍ਹਾ BS4 ਵਾਲੀ ਫੀਲਿੰਗ ਆਉਂਦੀ ਹੈ। ਤੇ ਲਓ ਜੀ, ਕਹਿੰਦੇ ਆਪਣੇ ਨਾਲ ਬੈਂਡ ਉਹ ਖੋਲ੍ਹਣ ਲੱਗਿਆ ਹੋਇਆ ਮੁੰਡਾ, ਤੇ ਸੈਂਸਰ ਖੋਲ੍ਹਤਾ, ਹੁਣ ਬੈਂਡ ਵੀ ਖੋਲ੍ਹ ਦੇਣਾ। ਜਿਹੜਾ ਬੈਂਡ ਆਪਾਂ ਇਹ ਤਾਂ ਚੇਂਜ ਕਰਿਆ ਸੀ ਵੀ ਪੁਰਾਣਾ ਜਿਹੜਾ ਉਹ ਪੀਲਾ ਹੋ ਗਿਆ ਸੀਗਾ। ਤੇ ਇਹਦੇ 'ਚ ਜੋ ਜੈਨ ਪਾਇਆ ਸੀ ਉਹ ਪਤਾ ਤੈਨੂੰ, ਜੈਨ ਆਪਣੇ ਕੋਲ ਹੈ ਨਹੀਂ ਸੀਗਾ, ਥੋੜ੍ਹਾ ਘਟੀਆ ਕੁਆਲਿਟੀ ਦਾ ਜੈਨ ਸੀ, ਉਹ ਤਾਂ ਪਾੜ ਗਿਆ ਹੋਊ। ਆਈ ਸੀ ਬਿਲਕੁਲ ਹੋ ਸਕਦਾ। ਤੁਸੀਂ ਕਹਿੰਦੇ ਇੱਕ ਆਹ ਮੁੰਡਾ ਕਹਿੰਦਾ ਲਿਆ ਨਵਾਂ ਜੈਨ ਲਿਆ, ਉਹ ਕਹਿੰਦਾ ਨਹੀਂ ਇਹ ਨਾਲ ਸਰ ਜਾਣਾ, ਪਰ ਉਹ ਥੋੜ੍ਹੇ ਟਾਈਮ ਵਾਸਤੇ ਸੀਗੀ ਉਹਦੀ ਵੈਲਿਡਿਟੀ। ਮਤਲਬ ਦੇਖਣਾ ਜੈਨ ਦੀ ਪ੍ਰੋਬਲਮ ਆ, ਖਬਰ ਵੱਡੀ ਹੋਵੇ ਕੋਈ, ਦੇਖ ਲੈਂਦੇ ਹਾਂ ਨਾ। ਠੀਕ ਆ, ਗਲਿਆ ਪਿਆ ਖਰਾਬ ਆ। ਆਹ ਤੁਸੀਂ ਦੇਖ ਸਕਦੇ ਹੋ, ਜੈਨ ਹੁੰਦਾ, ਇਹ ਕਹਿੰਦਾ ਖਰਾਬ ਆ। ਉਹ ਜੈਨ ਨਵਾਂ ਪੈ ਜਾਊਗਾ, ਫਿਰ ਦੇਖਦੇ ਆ ਵੀ ਆਵਾਜ਼ 'ਚ ਫਰਕ ਪੈਂਦਾ। ਹਾਰ ਨਹੀਂ ਰੱਖਣਾ, ਹਿੱਲਦਾ ਹੀ ਵਧੀਆ ਆਵਾਜ਼ ਕਰਦਾ। ਜਦੋਂ ਇਹ ਆ ਦੇਖੋ ਕਿੰਨਾ ਹਿੱਲਦਾ, ਦੇਖੋ ਕਿੰਨਾ ਜ਼ਿਆਦਾ ਹਿੱਲਦਾ, ਚੱਲਦੇ ਵੀ ਹਿੱਲਦਾ ਇਹ, ਪਰ ਨਹੀਂ ਵੱਜਦੇ ਇੰਨੇ ਘੈਂਟ ਨਾ ਹੁਣ ਜਿੰਨੇ ਕਹੋ। ਆਹ ਦੇਖੋ ਨਵਾਂ, ਆਹ ਪੁਰਾਣਾ ਤਾਂ ਹੀ, ਪੁਰਾਣਾ ਵੀ ਚੱਕੀਆਂ ਤੇ ਸਮਾਈ ਬਣ ਕੇ, ਤੇ ਪੁਰਾਣਾ ਹਾਰ ਨਵਾਂ ਦੇਖੋ ਕਿੰਨਾ ਫਰਕ ਆ। ਇਹਦੇ ਕਰਕੇ ਲੀਕ ਸੀਗਾ, ਹੁਣ ਦੇਖਦੇ ਹਾਂ ਆਵਾਜ਼ ਦਾ ਫਰਕ ਪੈਣਾ ਚਾਹੀਦਾ ਅਗਰ ਆਪਾਂ ਦੇ ਮੁੰਡਿਆ। ਆਹ ਲਓ ਤੁਸੀਂ, ਤੁਹਾਨੂੰ ਦੋਨੋਂ ਦੇਖਣ ਨੂੰ ਮਿਲ ਗਏ। ਇੱਕ ਆਪਣੇ ਵਾਲੇ ਲਾਏ 3S ਵਾਲੇ, ਉਹ ਹੈਗਾ ਆਪਣਾ ਖੜਾ ਮਰਸਡੀ। ਓਹੋ ਮੜਿਆ ਉਹ ਹੈਗਾ ਮਰਸਡੀ। ਦੱਸੋ ਕਿਹੜੇ ਘੈਂਟ ਲੱਗਦੇ ਨੇ? ਆਹ ਤੇ ਹੋ ਯਾਰ, ਆਹ ਵੀ ਘੈਂਟ ਲੱਗ ਰਹੇ ਨੇ ਵੈਸੇ ਪੂਰੇ, ਮਰਸਡੀ ਵਾਲੇ ਵੀ ਵਧੀਆ ਲੱਗਦੇ ਨੇ ਵੈਸੇ। ਆਹ ਵੀ ਸੋਹਣੇ ਲੱਗ ਰਹੇ ਨੇ, ਮਾੜਾ ਹੀ ਲੱਗ ਰਹੇ ਉਹ ਵੀ। ਆਹ ਵੀ ਘੈਂਟ ਲੱਗ ਰਹੇ ਨੇ, ਆਹੀ ਵੱਧ ਘੈਂਟ ਲੱਗ ਰਹੇ ਨੇ। ਚਲੋ ਦੇਖਦੇ ਹਾਂ ਬਾਕੀ। ਜਿਵੇਂ ਕਿ 5000 ਦੇ ਜਿਹੜੇ S ਵਾਲੇ ਨੇ ਉਹ ਤਾਂ ਕਹਿੰਦੇ ਐਵਰੇਜ ਘਟਾ ਦਿੰਦੇ ਨੇ। ਜੇ ਕਿਸੇ ਕੋਲ ਲਾਏ ਹੈਗੇ ਨਾ ਵੱਧ ਤਾਂ ਦੱਸੋ। ਮੈਂ ਕਹਿਣਾ ਉਹ ਧੱਕਾ ਮਾਰ ਕੇ ਚੱਲ ਇੱਕ ਦੂਏ ਨੂੰ।
ਨਹੀਂ ਘਟਾਉਂਦੇ ਨੇ, ਮੈਂ ਖਾਸ ਤੇ ਪੁੱਛਿਆ, ਬਾਕੀ ਤੁਸੀਂ ਤਾਂ ਮਕੈਨਿਕ ਨੇ ਕਹਿੰਦਾ ਕੀ ਪਤਾ ਕਹਿੰਦੇ ਹੁਣ ਵੇਚਣ ਦੇ ਮਾਰੇ, ਇਹਨਾਂ ਦਾ ਕੀ ਪਤਾ ਕਿ ਨਹੀਂ ਹੈ ਓਏ। ਹਾਂ ਹਾਂ ਲਗਭਗ ਹੋਈ ਲੈ ਫਿਰ ਜਾਈ ਮੜਿਆ ਤੇ ਜਾ ਕੇ ਹੁਣ ਦੁਕਾਨ ਤੇ ਲੱਜਾ ਦੁਕਾਨ ਤੇ ਜਾਣਾ, ਤੇ ਹੁਣ ਆਪਾਂ ਪਾਉਣੇ ਨੇ ਜੀ, ਆਪਾਂ ਸੋਚ ਲਿਆ ਮੈਂ ਕਿਹਾ ਵੀ ਇੱਥੇ ਜਿਹੜੀਆਂ ਲਾਈਟਾਂ ਹੁੰਦੀਆਂ ਨੇ ਪਹਿਲਾਂ ਲਾਈਆਂ ਸੀਗੀਆਂ, ਉਹ ਟੈਂਪਰੇਰੀ ਜਿਹੇ ਜੁਗਾੜ ਨਾਲ ਲਾਈਆਂ ਸੀ, ਹੁਣ ਆਪਾਂ ਪੱਕੇ ਜੁਗਾੜ ਲਵਾ ਲੈਂਦੇ ਆ, ਉਹ ਕੜੇ ਜਿਹੇ ਹੁੰਦੇ ਜਿਹੜੇ ਉਹ ਲੱਗ ਜਾਣਗੇ, ਫਿਰ ਇਹਦੇ ਲਾਈਟਾਂ ਟਾਇਰਾਂ ਤੇ ਲੱਗ ਜਾਣਗੀਆਂ। ਇਕੱਲੇ ਕੜੀ ਪਾਉਣਾ, ਲਾਈਟਾਂ ਤਾਂ ਘਰੇ ਪਈਆਂ, ਜੇ ਆਪਾਂ ਲਵਾਉਣੇ ਆ ਫਿਰ ਦਿਖਾਉਣੇ ਤੁਹਾਨੂੰ। ਤੇ ਆਪਣੇ ਆਹ ਬੁਲਟ ਵਾਲੀ ਆਵਾਜ਼ ਜਮੀ ਸੈੱਟ ਹੋ ਗਈ, ਦੁਬਾਰਾ ਸੁਣਾਉਣਾ ਤੁਹਾਨੂੰ। ਉਹ ਜੈਨ ਦੀ ਉਹ ਪ੍ਰੋਬਲਮ ਸੀਗੀ, ਆਪਾਂ ਨੂੰ ਲੱਗਾ ਕਿਤੇ ਉਹ ਆ, ਪਹਿਲੀ ਵਾਰ ਮੇਰੇ ਮਨ 'ਚ ਤਾਂ ਹੀ ਆਇਆ ਸੀ ਜੈਨ ਹੋਊ, ਮੈਂ ਹੱਥ ਉੱਤੇ ਲੱਗ ਰਿਹਾ ਕਿਤੇ ਹਵਾ ਲੀਕ ਮਹਿਸੂਸ ਤਾਂ ਹੋਈ ਨਹੀਂ। ਹਾਂ ਬਿਲਕੁਲ ਸਹੀ ਹੋ ਗਿਆ, ਪਰਫੈਕਟ। ਤੇ ਆਹ ਵਾਲੇ ਲਾਏ ਭਾਲਦਾ ਦੇਖੋ ਮੈਂ, ਸੋਹਣੇ ਨੇ ਨਾ, ਆਹ ਜੋ ਚਾ ਡੰਡੀ ਜੀ ਵੀ ਘੈਂਟ ਲੱਗਦੀ ਆ ਬਾਈ। ਕਿੰਨੇ ਕੁ ਤੱਕ ਰੇਂਜ ਆ ਇਹਨਾਂ ਦੀ? ਆਹ ਵਾਲੇ ਜਿਹੜੇ ਮੈਂ ਹੱਥ ਲਾਏ ਤੇ ਉਹ ਕਿੰਨੇ? ਆਹ ਵਾਲੇ ਇਹ ਕਿੰਨੇ ਨੇ? ਫਰਕ ਕੀ ਇਹਨਾਂ ਦਾ ਕੁਆਲਿਟੀ ਦਾ? ਦੇਖਣ ਨੂੰ ਪਤਾ ਲੱਗਦਾ, ਥੋੜੇ ਵੱਧ ਘੈਂਟ ਲੱਗਦੇ ਨੇ ਯਾਨੀ ਮੌਕੇ। ਬਾਕੀ ਉਹਦਾ ਤਾਂ ਮੈਨੂੰ ਰੇਟ ਠੀਕ ਲੱਗਿਆ, ਬਾਕੀ ਆਪਾਂ ਚੈੱਕ ਕਰਦੇ ਹਾਂ, ਜੇ ਪਲਾਨ ਬਣ ਗਿਆ ਫਿਰ ਆਪਾਂ ਚੇਂਜ ਕਰ ਦੇਣੇ ਨੇ। ਚੱਲ ਜਾਗੀ ਇਹ ਕੰਮ, ਓਕੇ ਵੀਰੇ, ਫਿਰ ਮਿਲਦੇ ਹਾਂ। ਤੇ ਅਸੀਂ ਜਾ ਰਹੇ ਕੰਮ ਕੀ ਕਰ ਜਾਣਾ, ਪਤਾ ਕੁਛ ਲੈਣਾ ਹੋਵੇ, ਨਹੀਂ ਪਤਾ ਨਹੀਂ ਕੀ, ਚਲੋ ਚੱਲ ਕੇ ਦੇਖਦੇ ਹਾਂ। ਤੇ ਅਸੀਂ ਗਏ ਸੀਗੇ ਪਤਾ ਨਹੀਂ ਟਾਈਲਾਂ ਦਾ ਕੋਈ ਸਮਾਨ ਜਿਹਾ ਲੈਣ, ਉਹ ਲੱਭੀ ਉਹਨੇ ਦੁਕਾਨ 'ਚ ਮੁੜਿਆ, ਤੇ ਹੁਣ ਉਹ ਫਿਰ ਤੋਂ ਅਸੀਂ ਬੁਲਟ ਕੋਲ ਪਹੁੰਚਣਾ। ਚੱਲ ਚੰਗਾ ਫਿਰ, ਓਕੇ ਹੈ, ਫਿਰ ਆ ਜਾਵਾਂਗੇ, ਅਸੀਂ ਤੋਰੀ ਫਿਰਦੀ ਰਹਿਣਾ, ਫੇਰ ਲਵਾਵਾਂਗੇ ਉਹ। ਉਹ ਕਹੀ ਮੈਂ ਬੇਇੱਜ਼ਤੀ ਕਰਦਾ ਆਪਣੀ, ਠੀਕ ਹੈ ਨਾ, ਉਹਦਾ ਕੰਮ ਹੀ ਫਿਰਨਾ। ਹਾਂਜੀ ਹਾਂ ਹਾਂ, ਇੰਨਾ ਨਜ਼ਾਰਾ ਆ ਗਿਆ ਕਿੱਕ ਮਾਰਦੇ ਸਾਰੇ, ਇੰਨਾ ਸਕੂਨ ਮਿਲਿਆ। ਉਹ ਜਿਹੜੀ ਫਰਸਟ੍ਰੇਸ਼ਨ ਸੀ ਸਾਰੀ ਨਿਕਲ ਗਈ, ਜਿਵੇਂ ਪਹਿਲਾਂ ਖੇਡ ਚੜਦੀ ਸੀਗੀ, ਉਹ ਫਿਰ ਬਾਅਦ ਪਹਿਲੇ ਦਿਨ ਮੌਜ ਦੀ, ਦੂਜੇ ਦਿਨ ਘਟ ਗਈ ਜੀ। ਹੁਣ ਇੰਨਾ ਨਜ਼ਾਰਾ ਆ ਗਿਆ ਨਾ, ਜਿੰਨਾ ਜਮੀ ਸ਼ਾਂਤੀ ਲੈ, ਹੋਰ ਤਾਂ ਬਹੁਤ ਘਰੇ ਸ਼ਾਂਤੀ ਲੈ ਕੇ ਆਉਣੀ ਆ। ਉਹ ਬਾਹਲਾ ਨਜ਼ਾਰਾ ਆ ਗਿਆ, ਸੌਂ ਲੱਗੇ ਐ ਲਾ ਜਦੋਂ ਕੋਈ ਚੀਜ਼ ਨੂੰ ਗਾਣੇ ਸੁਣਦੇ ਹੁੰਦੇ, ਕੋਈ ਚੀਜ਼ ਆਪਾਂ ਨੂੰ ਤੰਗ ਕਰਦੀ ਹੁੰਦੀ, ਇਕੱਲਾ ਚੁੱਪ ਕਰ ਜੇ। ਹਾਂ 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 ਹਾਂ। ਤੇ ਜੈਨ ਪਾਇਆ ਜੀ ਆਪਾਂ ਨੂੰ 100 ਰੁਪਏ ਦਾ, ਵੈਸੇ ਤਾਂ ਕਹਿੰਦੇ 50 ਰੁਪਏ ਦਾ ਵੀ ਹੁੰਦਾ, ਪਰ ਇੱਕ 50 ਵਾਲਾ ਵੀ ਸੀ ਖਰਾਬ ਜਿਹਾ, ਵਧੀਆ ਜੀ ਉਹ ਗੱਤਾ ਹੋਰ ਸੀ, ਆਪਾਂ ਐਲੂਮੀਨੀਅਮ ਦਾ ਪਾਇਆ, ਇਹ ਕਹਿੰਦੇ ਐਲੂਮੀਨੀਅਮ ਵਾਲਾ 200 ਦਾ, ਪਰ ਆਪਣੇ ਕਰਕੇ 100 ਦਾ। ਇਹ ਤੁਹਾਨੂੰ ਚਾਹੀਦਾ ਹੋਇਆ ਤਾਂ ਤੁਸੀਂ ਇੱਥੇ ਪਿੱਪਲੀ ਵਾਲੇ ਪੰਪ ਦੇ ਅੱਗੇ ਆ ਕੇ ਪਤਾ ਕਰ ਸਕਦੇ ਹੋ। ਤੇ ਚਲੋ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ, ਕੀ ਪਲਾਨ ਆ, ਉਹ ਖਾ ਪੀ ਕੇ ਫਿਰ ਚੱਲਦੇ ਹਾਂ ਘਰ ਨੂੰ, ਬਸ ਹੋਰ ਕੋਈ ਪਲਾਨ ਨਹੀਂ, ਪਤਾ ਨਹੀਂ ਦਿਖਾ ਕੋਈ। ਤੇ ਲਓ ਜੀ ਕਹਿੰਦੇ 70 ਰੋਟੀਆਂ ਪਾੜਦੀਆਂ ਸੀ, ਤੇ ਹੁਣ ਚੱਲਦੇ ਹਾਂ ਵਾਪਸ ਘਰ ਨੂੰ। ਵਾਪਸ ਘਰ ਨੂੰ ਨਹੀਂ, ਇੱਕ ਮੜਾ ਕੱਪੜਾ ਜਿਹਾ ਲੈਣਾ, ਉਹ ਖਰੀਦਣਾ, ਐਕਸਟੈਂਸ਼ਨ ਬੋਰਡ। ਆਪਾਂ ਡੀਮਾਰਟ ਚਲੀਏ ਫਿਰ, ਚਲੋ ਉੱਥੋਂ ਹੀ ਲੈ ਲਾਂਗੇ, ਲੇਕਿਨ ਐਕਸਟੈਂਸ਼ਨ ਬੋਰਡ ਚਾਹੀਦਾ ਸੀਗਾ, ਚਲੋ ਫੇਰ ਲੈ ਲਾਂਗੇ ਆਪਾਂ। ਚਲੋ ਜੀ ਕੱਪੜਾ ਤਾਂ ਆਪਾਂ ਲੈ ਲਿਆ, ਤੇ ਹੁਣ ਚੱਲੇ ਅਸੀਂ ਘਰ ਨੂੰ ਵਾਪਸ। ਚੱਲ ਮਾਰ ਕੇ ਚਾਬੀ ਆ ਦੇ, ਉਹ ਮੇਰੇ ਆਪ ਕੋ ਕੁਝ ਨਹੀਂ ਘਰੇ ਪਈ ਆ। ਫੋਨ ਤਾਂ ਮੈਂ ਬਲੈਕ ਨੂੰ ਕਰਿਆ ਸੀਗਾ, ਮੈਨੂੰ ਚੁੱਪ ਲਵਾਈ ਹੋ ਗਿਆ। ਆਟਾ ਨਹੀਂ, ਕਣਕ ਰੱਖ ਕੇ ਉਹਨੇ ਚੱਕੀ, ਤੇ ਫਿਰ ਕੱਲ੍ਹ ਨੂੰ ਚੱਕ ਕੇ ਲੈ ਕੇ ਆਵਾਂਗੇ। ਜਿਹੜਾ ਬਣੇ ਨੇ 3 ਬੰਦਿਆਂ ਵਾਸਤੇ ਤੇ ਥੈਲੇ ਵਾਸਤੇ ਜਮੀ ਨਹੀਂ ਬਣੇ, ਤੋਂ ਵਧੀਆ ਪਲਟੀਨੇ ਤੇ ਜਾਇਆ ਕਰੋ ਕਣਕ ਰੱਖਣ, ਤਾਂ ਬਹੁਤ ਔਖਾ ਕਰਦਾ ਵੀ। 10% ਸੀਟ ਤੇ ਬੈਠਾ ਹੂੰਗਾ, ਇੰਨਾ ਔਖਾ ਬੈਠਾ ਮੈਂ, ਜਿੰਨਾ ਲਾਵਾ ਸਾਹਿਬ ਬਹੁਤ ਘੱਟ ਸੀਟ ਤੇ ਬੈਠਾ। ਲਓ ਜੀ ਰੱਖਤਾ ਆਪਾਂ ਥੈਲਾ, ਚੱਲ ਚਲੀ ਮੁੜਿਆ। ਲਾ ਇਹਨਾਂ ਨੂੰ ਉੱਥੇ, ਲਾ ਇਹਨਾਂ ਨੂੰ ਦੱਸੀਏ ਪਤਾ। ਚੱਲ ਚੱਲ ਉੱਥੇ ਖੜਾ ਦੇ, ਉਰੇ ਨਹੀਂ ਉੱਥੇ ਚੱਲ ਤੂੰ, ਉੱਥੇ ਆ ਜਾ। ਦੇਖੀ ਹੁਣ ਮਰ ਕੇ ਕਮਰ ਕੇ ਸੁਣਾ ਇਹਨਾਂ ਨੂੰ ਇੰਜਣ ਦੀ ਆਵਾਜ਼। ਉਹ ਇੰਜਣ ਦੀ ਆਵਾਜ਼ ਸੁਣ, ਹੁਣ ਸੁਣ ਇੰਜਣ ਦੀ ਆਵਾਜ਼ ਸੁਣ। ਕਿਹੜੇ ਦੀ? ਮੇਰੇ ਵਾਲੇ ਦੀ, ਜਿਹਨੂੰ ਖਰਾਬ ਕਹਿਣਾ ਸੀਗਾ। ਉਹ ਨਾ ਇਸ ਲੌਕ ਖਰਾਬ ਹੋ ਜੂ, ਚਾਬੀ ਦਾ ਕੀ ਜਾਣਾ। ਇਹਨੂੰ ਆਵਾਜ਼ ਸੁਣਾ ਇੰਜਣ ਦੀ, ਦੱਸ। ਦੇਖੀ ਹੁਣ ਕਰੂ, ਦੇਖ ਕਰਦਾ ਹੁਣ, ਦੇਖ ਦੱਸ ਟੈਪ ਟਾਂ ਖਾਈਆਂ ਨੇ ਹੋਈ ਦੀ, ਤਾਂ ਹੀ ਤਾਂ ਪੜਲਾਉਣੇ ਨੇ। ਚੱਲ ਦੇਖ, ਸੁਣ ਹੁਣ, ਸੁਣ ਸਾਰਾ ਟੈਪ ਕਰੀ ਜਾਂਦਾ। ਬੰਦ ਕਰ ਇਹਨੂੰ। ਮੈਂ ਕਿੱਦਣ ਦਾ ਕਹੀ ਜਾਂਦਾ, ਮੈਨੂੰ ਲੱਗਿਆ ਸੀਗਾ ਵੀ ਕਿਤੋਂ ਲੀਕ ਕਰਦੀ ਹਵਾ। ਆਹੋ ਟੈਪਟਾਂ ਨੇ, ਟੈਪੀਆਂ ਨੇ ਇਹਦੇ, ਟੈਪਟਾਂ ਹੁੰਦੀਆਂ ਨੇ VS6 ਦੀਆਂ, ਕਹਿੰਦੇ ਇਹ ਤਾਂ ਹਾਈਡਰੋਲਿਕਸ ਆ ਜਾ ਕੁਛ ਹੁੰਦਾ, ਉਹ ਵੀ ਨਹੀਂ ਠੀਕ, ਉਹ ਵੀ ਕਰਨ ਦੀ ਲੋੜ ਨਹੀਂ ਪਈ। ਉਹ ਜੈਨ ਖਰਾਬ ਹੋ ਗਿਆ ਸੀ ਬੈਂਡ ਵਾਲਾ,
100 150 ਦਾ ਪੈ ਗਿਆ ਉਹ। ਫੇਰ ਕਿ ਤੁਸੀਂ ਟੈਪ ਮੇਰਾ ਦਿਮਾਗ ਖਰਾਬ ਕਰ ਰੱਖਿਆ। ਉਹ ਮੈਨੂੰ ਸੜਕ ਤੇ ਜਾਂਦਾ ਘੇਰ ਲੈਂਦਾ, ਉਹ ਤੇਰਾ ਇੰਜਣ ਦੀ ਆਵਾਜ਼ ਆਉਂਦੀ ਆ ਲੈ, ਜਿਵੇਂ ਇੰਜਣ ਦੀ ਆਵਾਜ਼ ਤੇ ਸੜਕ ਤੇ ਜਾਂਦਾ ਹੀ ਘੇਰ ਲੈਂਦਾ ਦੀ। ਨਿਓਨ ਕੱਢਦੀ ਵਿੱਚ ਹੈਗਾ ਸਟਾਰਟ ਨਹੀਂ ਹੁੰਦਾ। ਨਿਓਨ ਕੱਢਦੀ ਵਿੱਚੋਂ ਨਾ ਬੜੀ ਲਾਈਟ ਤੇ ਚੱਲਦੀ ਆ ਹੁਣ। ਅੱਛਾ ਕਨੈਕਸ਼ਨ ਬੜਾ ਕਰਤਾ। ਚੱਲਦਾ ਨਹੀਂ ਹੁਣ ਇਹ, ਉਹ ਸਟਾਰਟ ਨਹੀਂ ਹੁੰਦਾ, ਬੈਟਰੀ ਹੋ ਗਈ। ਉਹੀ ਗੱਲ ਉਹੀ ਚੱਲਦਾ ਨਹੀਂ ਤੇ ਸਟਾਰਟ ਨਹੀਂ ਹੁੰਦਾ, ਇੱਕ ਗੱਲ ਹੁੰਦੀ ਆ। ਧੱਕਾ ਲਾਏ ਵੀ ਨਹੀਂ ਹੋਣਾ ਇਹ, ਹੋ ਗਿਆ ਅਸੀਂ ਬੰਦ ਕਰ ਲਿਆ ਫਿਰ। ਰੱਖਣੇ ਬੁਲਟ ਨੂੰ ਤੁਸੀਂ ਧੱਕੇ ਲਾਉਣੇ ਨੇ। ਉਹ ਬੰਦ ਹੋ ਗਿਆ, ਤੇਲ ਬੰਦ ਕਰਾਇਆ ਹੋਇਆ। ਤੇਲ ਬੰਦ ਕੀਤਾ ਨਹੀਂ ਦਾ। ਹਾਂ ਬੰਦ ਕਰਿਆ ਸੀਗਾ, ਤੇਲ ਬੰਦ ਕਰਦੇ ਵੱਧ ਮਾਰਦਾ ਕਿ ਨਹੀਂ। ਓਏ ਇਹਦਾ ਨਹੀਂ ਵੱਜਣਾ। ਆ ਦੇਖੋ ਹੁਣ ਮਾਰਦਾ ਨਹੀਂ ਹਨਾ, ਤੇਲ ਬੰਦ ਕਰੀ। ਇਹਦਾ ਪੋਈ ਨਹੀਂ। ਉਹ ਨਾ ਉਹ ਇਹਦੇ ਨਾਲ ਕਰ, ਵੱਜਣਾ ਤਾਂ ਹੈ ਹੀ ਨਹੀਂ, ਮੋਟਰ ਹੀ ਖਰਾਬ ਹੋਊ। ਇਹਦਾ ਜ਼ਰੂਰ ਬਾਜੂ ਬੰਦ ਕਰਾ ਤੇਲ। ਪਤਾ ਕੀ ਆ, ਇਹ ਬੁਲਟ ਵਗਾਉਣ ਵਾਲੀ ਮੈਂ ਤਾਂ ਕੀਤਾ। ਚਲਾਨ ਕੱਟੂ ਮਾਮੇ ਆਏ ਆਉਣਗੇ ਆ ਦੇਖੋ ਜਿਹੜਾ BS4 ਬੁਲਟ ਆ, ਵੈਸੇ ਤਾਂ ਆਹੀ ਨੁਕਸਾਨ ਆ, ਜਿਹੜਾ ਜੇ ਆਪਾਂ ਇੱਥੇ ਘੇਰੇ ਵੀ ਜਾਓਗੇ ਤੁਹਾਡਾ ਪਟਾਕਾ ਵਜਾਉਣਗੇ ਤਾਂ ਵੱਜੂਗਾ, ਤਾਂ ਇੱਕਣ ਚਲਾਨ ਹੋਊ। ਉਹ ਮੇਰੇ ਵਾਲਾ ਉਹਨਾਂ ਨੇ ਪੁਲਿਸ ਨੇ ਪਟਾਕਾ ਵਜਾਇਆ ਤੇ ਉਹ ਵੱਜਿਆ ਤਾਂ ਹੈ ਨਹੀਂ, ਬੈਕ ਫਾਇਰ ਵੱਜੀ, ਉਹ 'ਚ ਕਹਿੰਦੇ ਪਟਾਕਾ ਵੱਜ ਗਿਆ, ਪਰ ਉਹ ਫਿਰ ਵੀ ਮੈਨੂੰ ਛੱਡਤਾ ਸੀ। ਉਹ ਕਹਿੰਦੇ ਵੀ ਕੰਮ ਕਰਾ ਰਿਹਾ ਪੂਰਾ ਕਰਾ ਲਈ, ਸਲਾਂਸਰ ਚੇਂਜ ਕਰ ਲਈ। ਮਤਲਬ ਕਿ ਮੈਂ ਤਾਂ ਵੱਜ ਗਿਆ, ਤੁਸੀਂ ਨਹੀਂ ਬਚਣਾ। ਤੇ ਤੁਹਾਡਾ ਵੀ ਮਤਲਬ ਕਿ ਇਹੋ ਜਿਹਾ ਕੰਮ ਕਰਦਾ ਤਾਂ ਉਹਨੂੰ ਸਲਾਂਸਰ ਨੂੰ ਚੇਂਜ ਕਰ ਲਓ, ਵੀ ਫਿਰ ਤੁਸੀਂ ਆਪਦੇ ਆਪ ਖਤਰੇ 'ਚ ਹੋ, ਕਿਉਂਕਿ ਹੁਣ ਸਖਤਾਈ ਬਹੁਤ ਆ। ਤੇ ਇੱਕ ਹੋਰ ਚੀਜ਼ ਤੁਹਾਨੂੰ ਦੱਸਣੀ ਸੀ, ਜਿਹੜੇ ਆਪਣੇ ਵਾਲੇ ਅਲਾਈ ਵੀਲ ਨੇ ਇਹ ਧੋਣ ਵਾਲੇ ਨੇ ਲੱਗਣ, ਧੋ ਕੇ ਚਮਕਾ ਦੇਣੇ, ਕਿਉਂਕਿ ਇਹ ਆਪਣੇ ਲਗਭਗ ਵਿਕ ਗਏ, ਕਿਉਂਕਿ ਬਾਈ ਨੇ ਆਪਾਂ ਨੂੰ 1000 ਰੁਪਿਆ ਐਡਵਾਂਸ ਪੇਮੈਂਟ ਤਾਂ ਕਰਤੀ ਤੇ ਹੁਣ ਬਸ ਇਹਨੂੰ ਆਪਾਂ ਕੁਰੀਅਰ ਕਰਨਾ। ਹੁਣ ਪਤਾ ਨਹੀਂ ਕੁਰੀਅਰ ਵਾਲਾ ਪ੍ਰੋਸੈਸ ਅੱਗੇ ਤਾਂ ਕਦੇ ਕੀਤਾ ਨਹੀਂ, ਕੁਰੀਅਰ ਤਾਂ ਕਰਨੇ ਆ। ਤੇ ਕੱਲ ਮੈਂ ਰੇਲਕੋਟ ਲੈ ਗਿਆ, ਸਪੈਸ਼ਲ 2 ਕੰਮ ਸੀ ਮੈਨੂੰ। ਪਹਿਲਾ ਕੰਮ ਮੇਰੀ ਇੰਜਣ ਦੀ ਸੈੱਟ ਕਰਾਉਣਾ ਦੀ ਆਵਾਜ਼, ਤੇ ਦੂਜੇ ਨੰਬਰ ਤੇ ਕਰਨਾ ਸੀ ਇੰਸ਼ੋਰੈਂਸ। ਦੂਜਾ ਮੇਨ ਕੰਮ ਭੁੱਲ ਗਿਆ ਮੈਂ ਕਰਾਉਣਾ, ਇੰਸ਼ੋਰੈਂਸ ਨਹੀਂ ਕਰਾ ਕੇ ਲਿਆ, ਓਕਣੇ ਮੁੜਿਆ ਆ ਘਰੇ ਆ ਕੇ, ਜ਼ਿਆਦਾ ਵੀ ਇੰਸ਼ੋਰੈਂਸ ਵੀ ਕਰਾਉਣਾ ਸੀ। ਹੁਣ ਕੱਲ੍ਹ ਨੂੰ ਜਾਵਾਂਗੇ ਦੁਬਾਰੇ, ਦੇਖਾਂਗੇ ਲਾਏ ਦੀ ਗੱਲ ਬਣੀ, ਤੇ ਜੇ ਇਲਾਜ ਦੀ ਗੱਲ ਬਣੀ ਤਾਂ ਕੱਲ੍ਹ ਨੂੰ ਇਲਾਜ ਵੀ ਪਾ ਦਾਂਗੇ, ਤੇ ਹੋਰ ਕੱਲ੍ਹ ਨੂੰ ਇੰਸ਼ੋਰੈਂਸ ਕਰਾ ਕੇ ਲਿਆਵਾਂਗੇ ਬਸ ਮਰੇਲਕੋਟ ਲਈ। ਕੱਲ੍ਹ ਨੂੰ ਮਰੇਲਕੋਟ ਕੀ ਕਰਨ ਜਾਣਾ ਤੁਸੀਂ? ਆਪਣੇ ਚਲੋ ਠੀਕ ਆ, ਫਿਰ ਮੈਂ ਵੀ ਜਾਣਾ ਹੀ ਆ। ਤੇ ਮਤਲਬ ਕਿ ਇਲਾਜ ਵੀ ਕਾਫੀ ਜਣੇ 4500 ਦਾ ਕਹਿ ਰਹੇ ਸੀ, ਪਰ ਫਿਰ ਆਪਾਂ ਨੂੰ ਬਾਈ ਨੇ ਕਹਿੰਦੇ 5000 ਰੁਪਏ 'ਚ ਡਨ ਕਰਤੀ ਆਪਾਂ ਡੀਲ। ਹੁਣ ਬਾਕੀ ਤੁਹਾਨੂੰ ਦਿਖਾਵਾਂਗੇ। ਕਿਹੜੇ ਪਾਉਣੇ ਨੇ? ਮਰਸੀਡੀ ਵਾਲੇ ਪਵਾ ਦੇਣੇ ਨੇ। ਐਸ ਵਾਲੇ ਵੀ ਬਹੁਤ ਲੋਕਾਂ ਨੇ ਕਹਿੰਦੇ ਨੇ ਐਸ ਵਾਲੇ ਯਾਰ ਆਏ ਆ ਵੀ ਇਹ ਚੀਜ਼ ਮੈਂ ਤਾਂ ਹੀ ਚੇਂਜ ਕਰ ਰਿਹਾ, ਕਿਉਂਕਿ ਮਰਸੀਡੀ ਵਾਲੇ ਤਾਂ ਪਾਉਣੇ ਨੇ ਕਿਉਂਕਿ ਉਹ BS6 ਤੇ ਮਰਸੀਡੀ ਵਾਲੇ ਜੱਜਦੇ ਨੇ। ਆਹ ਜਿਹੜੇ BS4 ਨੇ ਉਹਨਾਂ ਦੇ ਵੱਧ ਪੈਂਦੇ ਸੀਗੇ ਇਹ, ਫਿਰ ਆ ਵਿੱਚ ਕਟਾਏਗਾ ਤੇ ਇਹ ਵੇਚਦੇ ਬਾਈ ਕਿਸੇ ਨੂੰ। ਅੱਛਾ ਵੇਚਦੇ ਕਿੰਨੇ ਦੇ ਵੇਚਦੇ, ਕਿੰਨੇ ਦੇ ਵੇਚਦੇ? ਇਹ 5000 ਦੇ, ਇਹ 8000 ਦੇ ਕਹਿਣਾ ਤੀ ਸੀ। ਬਹੁਤ ਧੱਕੇ ਨਾਲ ਅਸੀਂ 7500 ਰੁਪਏ ਦੇ ਲਏ ਸੀਗੇ। ਮਤਲਬ ਹੁਣ ਬਸ ਇੱਕ ਸਕ੍ਰੈਚ ਕਰਕੇ 5000 ਦੇ ਗਏ, ਨਹੀਂ ਇਹ 5500 6000 ਦੇ ਜਾਣੇ ਸੀ। ਕਿਉਂ? ਤੇ ਫਿਰ ਅੱਜ ਦਾ ਵਲੌਗ ਪੂਰੀ ਖਤਮ ਕਰਦੇ ਹਾਂ। ਜੇ ਵਲੌਗ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ, ਤੇ ਮਿਲਦਾ ਤੁਹਾਨੂੰ ਨਵੇਂ ਵਲੌਗ 'ਚ। ਤਦ ਤੱਕ ਲਈ ਟਾਟਾ।